Hey, Jimmy. जिंदगी दीआं खेडां दे विच इक वार फिर तुहाडा स्वागत है। तो अज की वीडियो बड़ी खास होने वाली है, क्योंकि अज की वीडियो ना आपां फोड़ दिखाना है, ना कोई मकैनिकल वर्क दिखाना है, ना कोई भज दौड़ दिखाउणी है। अज सिर्फ तुहानू तुहाडे ज़्यादातर लोगों का शौक हैगा, ज़्यादातर दीआं बचपन दीआं यादां ताज़ियां हो जाणगीआं, क्योंकि कुत्ता दिखावांगे तुहानू अज, डॉग फार्म की सैर करावांगे अज, ते कि नसल अजकल जिहड़ी ट्रेंडिंग चल रही है वह दसांगे। तो कुत्ते यार अपने सारे के बचपन च, चाहे अपने किसी ने कुत्ते घर रखे नहीं है, फिर भी अपने माइंड च एक ना कोई कुत्ते की याद, कोई गली के कुत्ते की याद अपने माइंड च होनी है। तुसी एक बार सोच के देखियो कदे भी, क्योंकि एक ऐसा जानवर है जिहड़ा भी इंसान का सब तो ज़्यादा वफादार, सब तो ज़्यादा प्यार करने वाला जानवर है अपन। तो अपना भी लगाओ कितने ना कितने कुत्तियां नाल हैगा ही हैगा, तो अपनी ला लो भी घर की सेफ्टी भी यही करते हैं गे ज़्यादातर, है ना। तो अपने परिवार की चोरी का बचाओ, है ना, बहुत कुछ यार इन्होंने करते हैं। तो घर के एक मैंबर वांगू ही कुत्ते इंसानों वालों रखे जा रहे हैं गे, बहुत ला लो शुरू तो ही जदों का अपना वजूद हैगा। तो मेन अज बस आप हम कुत्तियां बारे जानकारी देवे, एक डॉग फार्म के आएंगे तो उन्होंने को नस्ल ने गियाँ वो दिखावे, तो थोड़ा फेवरेट कि नस्ल हैगी कुत्ते की वो जरूर कमेंट करके दस्यो। तो जिमें असी भी हूँ पिटबुल रख्या हो, पिटबुल यार पर आ बंद ने रख्या होगा, मैनू नहीं वधिया लगता, मैनू डर लगता ता नहीं वधिया लगता। हाँ जहे जा कुत्ता ना, बंदा भी वह जि चाहिए, मैनू पिटबुल तो डर लगता, मैं नहीं लवे लगता वे रखे इन्हें होएगा। तो पिटबुल चलो अपने वाला भी दिखावे वीडियो के लास्ट दिखाने की कोशिश करा, जो आप घर रख्या होगा। तो उरे जे कुत्ते ने सारे तो मैं एक डॉग फार्म के आएगा, वो सारे मैं दिखानेगा। तो देखो भौंकण दी आवाज़ा काफ़ी आनगियाँ, तो एक बार थोड़ू मैं नेड़े जाके ओए थोड़ी कोई टप ना आए, वह भजा भी नहीं जाना। तो पहला तुहानू मैं कुत्ते ही दिखाऊंगा, तो कुत्ते दिखा के पहला तुहानू मैं फिर उस तो बाद देखियो अगे कुत्ते बारे जानकारी दूंगा। पहला देख लो कि नस्ल है, मैं कुत्तियां बारे जानकारी देवा। पहला आप गौरव जेठी अपने बड़े भरा ने गए, तो साढ़ा 4-5 साल तो वधिया प्यार है साढ़ा पश्चिवीरे नाल, तो वीरे नाल आप गल कर देंगे भी ये पहला तो शौक बई नूं कदों तो पिया, तो कि नसलां रखी हुई ने, तो यह बीगल ही क्यों इन्ना, मैनूं मैं देख रहा उरे ज़्यादा भी आही नसल के कुत्ते ही क्यों ज़्यादा तुसीं उरे रखे हुए ने। हाँ जी वीरे की हाल है जी? वधिया वीर जी, वधिया बहुत वधिया जी। तो मैनूं पहला तो यह दसो भी किन्ने साल हो गए तुहानूं फार्म करदे नूं? मैनूं वीरे घट्टो घट 12 साल हो गए जी फार्मिंग करदे नूं, डॉग फार्मिंग करदे नूं। अच्छा जी, ते उरे वीरे अपने इह मैं ज़्यादा देख रहा भी तुसीं आह नसल क्यों रखी हुई है, कल्ली बीगल ही क्यों रखी हुई है नहीं ज़्यादा? एक्चुअली की है वीर जी, मैं बीगल तो स्टार्ट किया सीगा जी अपना कैनल। अच्छा जी, ते लकीली इस बीगल दे थ्रू मेरा ऑल ओवर इंडिया दे विच नाम होया जी। ठीक है जी। मेरा यह डॉग है जी मेन, ये इंडिया का ग्रैंड चैंपियन है जी। अच्छा जी, ते चैंपियन तां वाहिगुरु दी कृपा नाल इजीली बन जांदे ने। हां जी, थोड़ा जिहा डॉग नूं ग्रैंड चैंपियन बनाना सौखा नहीं हैगा। इह ग्रैंड चैंपियन मतलब
ਮਤਲਬ ਕਿ ਜੀ ਇਹ KCI ਸ਼ੋਜ਼ ਹੁੰਦੇ ਨੇ ਜੀ ਕੈਨ ਕਲੱਬ ਆਫ ਇੰਡੀਆ ਦੇ ਥਰੂ ਜੀ ਠੀਕ ਹੈ ਜੀ ਤੇ ਆਪਾਂ ਆਲ ਓਵਰ ਇੰਡੀਆ ਦੇ ਵਿੱਚ ਸ਼ੋਅ ਹੁੰਦੇ ਨੇ ਜੀ ਉਹ ਤੇ ਉੱਥੇ ਅਸੀਂ ਸ਼ੋਅ ਕਰਦੇ ਹਾਂ ਜੀ ਓਕੇ ਤੇ ਇਸ ਡੌਗ ਦੇ ਇਸ ਪਾਸ 42 BOBs ਨੇ ਜੀ ਅੱਛਾ ਤੇ 42 ਗਰੁੱਪ ਤੇ ਇਸ ਪਾਸ ਨੀਅਰ ਅਬਾਊਟ 25 ਲਾਈਨਅਪਸ ਨੇ ਜੀ ਓਕੇ ਤੇ ਬੈਸਟਨ ਸ਼ੋਅ ਵੀ ਲੱਗਿਆ ਹੋਇਆ ਜੀ ਇਹ ਡੌਗ ਜੀ ਠੀਕ ਹੈ ਜੀ ਠੀਕ ਹੈ ਤੇ ਹੁਣ ਤੱਕ ਟੋਟਲ ਕਾਫੀ ਇਨਾਮ ਜਿੱਤ ਚੁੱਕਿਆ ਹੈ ਟੋਟਲ ਬਹੁਤ ਇਨਾਮ ਬਹੁਤ ਵਿਨਿੰਗ ਕਰ ਚੁੱਕਿਆ ਜੀ ਇਸ ਟਾਈਮ ਇਹ ਜੀ ਅੱਛਾ ਜੀ ਤੇ ਮੇਰੇ ਮੁਤਾਬਿਕ ਇਸ ਟਾਈਮ ਇਹ ਆਪਦੇ ਫਾਦਰ ਤੋਂ ਬਾਅਦ ਨਾਰਥ ਇੰਡੀਆ ਦਾ ਬੈਸਟ ਵੀਗਲ ਹੈ ਜੀ ਨਾਰਥ ਇੰਡੀਆ ਦਾ ਨਾਰਥ ਇੰਡੀਆ ਦਾ ਬੈਸਟ ਵੀਗਲ ਇਹ ਵਾਲਾ ਕੁੱਤਾ ਜਿਹਦਾ ਨਾਮ ਹੈਗਾ ਡੌਨ ਹੈਨਾ ਜੀ ਹਾਂਜੀ ਉਹ ਪੇਪਰਾਂ ਦੇ ਵਿੱਚ ਨਾਮ ਇਹਦਾ ਸਨੂਪੀ ਹੈ ਜੀ ਸਨੂਪੀ ਹਾਂਜੀ ਠੀਕ ਹੈ ਤੁਸੀਂ ਤਾਂ ਡੌਨ ਹੀ ਕਹਿੰਦੇ ਇਹਨੂੰ ਕਾਫੀ ਹਾਂਜੀ ਡੌਨ ਹੈ ਜੀ ਡੌਨ ਹੈ ਤੇ ਹੋਰ ਕਿਹੜੀ ਕਿਹੜੀ ਨਸਲ ਰੱਖੀ ਹੋਈ ਹੈ ਤੁਹਾਨੂੰ ਇਸ ਟਾਈਮ ਹੋਰ ਆਪਣੇ ਕੋਲ ਜਰਮਨ ਸ਼ੈਫਰਡ ਹੈ ਜੀ ਹਾਂਜੀ ਗੋਲਡਨ ਰਿਟਰੀਵਰ ਹੈ ਜੀ ਠੀਕ ਹੈ ਮੇਨ ਬੀਗਲ ਹੈ ਜੀ ਕਿਉਂਕਿ ਬੀਗਲ ਨਾਲ ਥੋੜਾ ਜਿਹਾ ਜਿਵੇਂ ਜ਼ਿਆਦਾ ਲਗਾਵ ਹੋ ਗਿਆ ਬਰੀਡ ਬਾਰੇ ਪਤਾ ਲੱਗਣ ਲੱਗ ਗਿਆ ਹਾਂਜੀ ਜ਼ਿਆਦਾ ਇੰਟਰਸਟ ਬੀਗਲ ਦੇ ਵਿੱਚ ਹੈ ਜੀ ਠੀਕ ਹੈ ਜੀ ਠੀਕ ਹੈ ਤੇ ਇਹ ਜਿਵੇਂ ਕਿਸੇ ਨੇ ਲੈਣਾ ਹੋਵੇ ਕੁੱਤਾ ਤੁਹਾਡੇ ਤੋਂ ਜਾਂ ਕੁਛ ਵੀ ਕੋਈ ਹੋਰ ਕੁੱਤੇ ਲੈਣੇ ਹੋਣ ਤਾਂ ਉਹ ਵੀ ਕਿੰਨੇ ਦੇ ਪੈ ਸਕਦੇ ਨੇ ਬੀਗਲ ਤੋਂ ਕਿੰਨੇ ਤੋਂ ਸਟਾਰਟ ਹੁੰਦੇਗਾ ਬੀਗਲ ਦਾ ਐ ਵੀਰ ਜੀ ਅਸੀਂ ਤਾਂ ਸਾਡੇ ਡੌਗਸ ਰਜਿਸਟਰਡ ਨੇ ਜੀ ਕੈਨ ਕਲੱਬ ਆਫ ਇੰਡੀਆ ਦੇ ਇਹਨਾਂ ਦੇ ਸਾਰਾ ਪੈਡੀਗਰੀ ਵਗੈਰਾ ਰਜਿਸਟਰਡ ਹੁੰਦੀ ਹੈ ਜੀ ਮਦਰ ਫਾਦਰ ਦੀ ਫੁੱਲ ਡਿਟੇਲਸ ਹੁੰਦੀ ਹੈ ਜੀ ਅਸੀਂ ਪ੍ਰੋਪਰ ਵੈਕਸੀਨ ਕਰਕੇ ਬੱਚਾ ਜਿਹੜੀ ਹੈ ਫੀਮੇਲ ਹੈ ਉਹ 35 ਦੀ ਵੇਚਦੇ ਹਾਂ ਜੀ ਤੇ ਮੇਲ ਜਿਹੜਾ ਹੈਗਾ 45 ਦਾ ਵੇਚਦੇ ਹਾਂ ਜੀ ਓਕੇ ਜੀ ਠੀਕ ਹੈ ਤੇ ਹੋਰ ਕਿਹੜੇ ਕਿਹੜੇ ਮੇਨ ਦੇ ਤੁਹਾਨੂੰ ਦੱਸਣੇ ਗੇ ਜਰਮਨ ਹੋ ਗਿਆ ਗੋਲਡਨ ਰਿਟਰੀਵਰ ਹੋ ਗਿਆ ਹਾਂਜੀ ਹਾਂਜੀ ਲੈਬ ਹੋ ਗਈ ਜੀ ਲੈਬ ਤਾਂ ਇੱਕ ਫਰੈਂਡ ਨੇ ਗਿਫਟ ਕਰਤੀ ਸੀਗੀ ਜੀ ਅੱਛਾ ਜੀ ਉਹ ਰੱਖੀ ਹੋਈ ਹੈ ਜੀ ਠੀਕ ਹੈ ਤੇ ਨਾਲ ਗੋਲਡਨ ਰਿਟਰੀਵਰ ਹੈ ਆਪਣੇ ਕੋਲ ਜੀ ਤੇ ਇਸ ਟਾਈਮ ਨਾਲ ਜਰਮਨ ਸ਼ੈਫਰਡ ਹੈ ਜੀ ਕੁੱਤੇ ਕਿੰਨੇ ਕਿ ਜਿਵੇਂ ਆਪਾਂ ਆਮ ਘਰਾਂ ਦੇ ਵਿੱਚ ਕਿੰਨਾ ਕਿ ਤੁਹਾਡਾ ਕਹਿਣਾ ਮੰਨਦੇ ਨੇ ਕਿੰਨੇ ਕਿ ਸਿਆਣੇ ਨੇਗੇ ਐਕਚੁਅਲੀ ਕੀ ਹੈ ਜੀ ਜੇ ਮਤਲਬ ਕਿ ਤੁਸੀਂ ਇੱਕ ਡੌਗ ਲਵਰ ਨੂੰ ਪੁੱਛੀਏ ਜੀ ਉਹਦੇ ਲਈ ਇੱਕ ਹਿਊਮਨ ਬੀਇੰਗ ਤੇ ਡੌਗ ਦੇ ਵਿੱਚ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੁੰਦਾ ਹਾਂਜੀ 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 ਹਿਊਮਨ ਬੀਇੰਗ ਤੇ ਅਸੀਂ ਮੇਰਾ ਪਰਸਨਲ ਐਕਸਪੀਰੀਅੰਸ ਰਿਹਾ ਜੀ 12 ਸਾਲ ਤੋਂ ਮੈਂ ਮੇਰੇ ਡੌਗਸ ਨਾਲ ਜਿਵੇਂ ਆਪਾਂ ਬੱਚਿਆਂ 'ਚ ਘਰੇ ਗੱਲਾਂ ਕਰਦੇ ਹੁੰਦੇ ਹਾਂ ਮੈਂ ਉਵੇਂ ਇਹਨਾਂ ਨਾਲ ਗੱਲ ਕਰਦਾ ਗੱਲਬਾਤ ਕਰਦੇ ਤੇ ਮੇਰੀਆਂ ਇਹ ਗੱਲਾਂ ਉਵੇਂ ਸਮਝਦੇ ਨੇ ਇਹਨਾਂ ਨੂੰ ਪਤਾ ਲੱਗ ਜਾਂਦੀ ਵੀ ਇਸ ਟਾਈਮ ਇਹ ਗੁੱਸੇ 'ਚ ਹੈ ਇਸ ਟਾਈਮ ਇਹਨੂੰ ਸਾਨੂੰ ਪਿਆਰ ਨਾਲ ਬੁਲਾ ਰਿਹਾ ਜੀ ਤੁਹਾਡੇ ਸਾਹਮਣੇ ਵੀ ਮੈਂ ਇਹਨੂੰ ਆਵਾਜ਼ ਮਾਰੂੰਗਾ ਡੌਨ ਆ ਚੱਲੀ ਓਏ ਆ ਜਾ ਦੇਖੋ ਜੀ ਓਏ ਫੜ ਜਾ ਠੀਕ ਹੈ ਲੈ ਆ ਲੈ ਡੌਨ ਲੈ ਓਏ ਫੜ ਸੋ ਇਹ ਮਤਲਬ ਕਿ ਸੁਣਦਾ ਸਮਝਦਾ ਨਾ ਇਹਨਾਂ ਦੇ ਇੱਕ ਸੈਂਸ ਹੁੰਦੀ ਹੈ ਜੀ ਹਾਂਜੀ ਜਿਸ ਨਾਲ ਸੈਂਸ ਰਾਹੀਂ ਇਹ ਤੁਹਾਨੂੰ ਆਪਣੇ ਆਪ ਸਮਝਣ ਲੱਗ ਜਾਂਦੇ ਨੇ ਤੇ ਡੌਗ ਨੂੰ ਜੇ ਤੁਸੀਂ ਆਪਦੇ ਬੱਚਿਆਂ ਵਾਂਗੂ ਟ੍ਰੀਟ ਕਰੋਗੇ ਤਾਂ ਉਹ ਫਿਰ ਤੁਹਾਨੂੰ ਆਪਦੇ ਪੇਰੈਂਟਸ ਵਾਂਗੂ ਟ੍ਰੀਟ ਕਰਨਗੇ ਜੀ ਠੀਕ ਹੈ ਜੀ ਉਸ ਫਰਕ ਹੈ ਜੀ ਜਿਵੇਂ ਤੁਸੀਂ ਡੌਗ ਨੂੰ ਰੱਖ ਲਓਗੇ ਉਸ ਹਿਸਾਬ ਦਾ ਡੌਗ ਬਣ ਜੂਗਾ ਓਕੇ ਓਕੇ ਤੇ ਆਪਣੇ ਕੋਲ ਜਿਹੜੀਆਂ ਹੋਰ ਨਸਲਾਂ ਨੇ ਆਪਾਂ ਉਹ ਵੀ ਦੇਖੀਏ ਵੀਰੇ ਹੁਣ ਚੱਲ ਕੇ ਹਾਂਜੀ ਹਾਂਜੀ ਤੇ ਤੁਹਾਡੇ ਲਈ ਛੋਟਾ ਜਿਹਾ ਰਿਸਕ ਲੈਣ ਲੱਗਿਆ ਹੁਣ ਮੈਂ ਅੰਦਰ ਜਾਊਂਗਾ ਕੁੱਤਿਆਂ 'ਚ ਠੀਕ ਹੈ ਜੀ ਚਲੋ ਜੀ ਆਪਾਂ ਵੀ ਚੱਲੀਏ ਵੀਰੇ ਅੰਦਰ ਵੜਦੇ ਤਾਂ ਨਹੀਂ ਮੈਨੂੰ ਗੰਦਾ ਕਰਦਾ ਕੋਈ ਚੱਕਰ ਨਹੀਂ ਓਰੀਓ ਇਹਨਾਂ ਦੇ ਨਾਮ ਸਾਰਿਆਂ ਦੇ ਬਾਈ ਕੀ ਨੇ ਸਾਰੇ ਦੇ ਨਾਮ ਵੀ ਰੱਖੇ ਹੋਏ ਤੁਹਾਨੂੰ ਹਾਂਜੀ ਹਾਂਜੀ ਸਾਰੇ ਆਪਣੇ ਨਾਮ ਤੋਂ ਨੇ ਗੇ ਉਹਦਾ ਕੀ ਨਾਮ ਹੈ ਲੈਪਰੇ ਦਾ ਜੂਲੀ ਬੱਚਿਆਂ ਦੂਰੋਂ ਵੀ ਫਿਰਦਾ ਦੂਧ ਚਾਲ ਤੋਂ ਪਤਾ ਲੱਗ ਜਾਂਦਾ ਲੌਂਗ ਕੋਟ ਜਰਮਨ ਸ਼ੈਫਰਡ ਹੈ ਜੀ ਠੀਕ ਹੈ ਸਮੂਥ ਕੋਟ ਹੁੰਦਾ ਜੀ ਇਹਨਾਂ ਨਾਲ ਉੱਥੇ ਜੇ ਬੈਠ ਕੇ ਨਾ ਆਪਾਂ ਫੋਟੋ ਖਿਚਾਉਣੇ ਕੋਈ ਇਕੱਠੀ ਆਪਣੀ ਫੋਟੋ ਆ ਜੀ ਗੌਰਵ ਵੀਰੇ ਤੋਂ ਉਰੇ ਜਰਮਨ ਬਾਰੇ ਮਾੜਾ ਜਿਹਾ ਪੁੱਛ ਦਿਆਂਗੇ ਤੇ ਇਹ ਮੈਨੂੰ ਬੜੀ ਸੋਹਣੀ ਲੱਗੀ ਕੁੱਤੀ ਤੇ ਦੇਖੋ ਹੁਣ ਅੰਦਰ ਜਾ ਰਹੇ ਸਾਰੇ ਸਾਰੇ ਅੰਦਰ ਸਾਰੇ ਅੰਦਰ ਚਲੋ ਸਾਰੇ ਚੱਲ ਡਾਉਣ ਚਲੋ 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 ਅੰਦਰ ਓਏ ਹੋਰ ਹੈ ਗਿਆ ਇੱਕ ਦੋ ਚਲੋ ਅੰਦਰ ਚੱਲ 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 ਇਹ ਨਵੀਂ ਹੈ ਜੀ ਅੱਛਾ ਅਜੇ ਟ੍ਰੇਡ ਹੋ ਰਹੀ ਹੈ ਚਲ ਅੰਦਰ ਹੋ ਗਿਆ ਸਾਹ ਚਲੋ ਹੁਣ ਬੁਲਾਓ ਕਿਹਨੂੰ ਬੁਲਾਉਣਾ ਚਲ ਆ ਜਿੰਮੀ
ਇਹ ਜਿੰਮੀ ਇਹ ਵੀ ਜਿੰਮੀ ਹੈ ਨਾ ਅੱਛਾ ਜੀ ਜਿੰਮੀ ਆਪ ਦੇਖੋ ਵੀਰੇ ਪੂਛ ਮੜੀ ਸੈੱਟ ਕਰ ਦਿਓ ਜੀ ਬਸ ਓਏ ਸਟੇਕ ਬਾਉਰੀ ਬੈਠ ਕੇ ਬੋਲ ਦਿਓ ਅਸੀਂ ਬੈਠ ਕੇ ਬੋਲ ਦਿਓ ਵੀਰੇ ਅਤੇ ਇਹਦੇ ਜਰਮਨ ਜਿਹੜੀਆਂ ਹੁਣ ਤੁਹਾਡੀ ਇਹ ਜਰਮਨ ਜਿੰਮੀ ਹੈ ਇਹਦੇ ਬਾਰੇ ਦੱਸਿਓ ਮਾੜਾ ਜਿਹਾ ਡਿਟੇਲ ਵੀ ਕਿਹੜੀ ਕਿ ਨਸਲ ਹੈ ਅਤੇ ਕਿਵੇਂ ਇਹ ਜਰਮਨ ਸ਼ੈਫਰਡ ਲੌਂਗ ਕੋਟ ਹੈ ਜੀ ਹਾਂਜੀ ਐਕਚੁਅਲ ਦੇ ਵਿੱਚ ਇਹ ਮਤਲਬ ਕਿ ਆਪਣਾ ਸਕਿਉਰਿਟੀ ਲਈ ਜ਼ਿਆਦਾ ਯੂਜ਼ ਕੀਤੇ ਹਨ ਗਾਰਡ ਡੌਗ ਦੇ ਤੌਰ 'ਤੇ ਜ਼ਿਆਦਾ ਯੂਜ਼ ਕੀਤੀ ਜਾਂਦੀ ਹੈ ਜੀ ਅੱਛਾ ਜੀ ਇਹ ਲੌਂਗ ਕੋਟ ਹੈ ਇਹਨਾਂ ਨੂੰ ਠੰਡ ਬਹੁਤ ਜ਼ਿਆਦਾ ਘੱਟ ਲੱਗਦੀ ਹੈ ਜੀ ਠੀਕ ਹੈ ਜੀ ਅਤੇ ਜਿੰਨੀ ਵੀ ਧੁੰਦ ਹੋਵੇ ਜਿੰਨੀ ਮਰਜ਼ੀ ਠੰਡ ਹੋਵੇ ਇਹ ਬਾਹਰ ਰਹਿਣਾ ਪਸੰਦ ਕਰਦੇ ਨੇ ਬਿਨਾਂ ਕਿਸੇ ਉਹ ਤੋਂ ਕੰਬਲ ਵਗੈਰਾ ਤੋਂ ਬਿਨਾਂ ਕਿਸੇ ਚੀਜ਼ ਤੋਂ ਉਹਦੇ ਬਿਨਾਂ ਹੀ ਬਹਿ ਜਾਂਦੇ ਨੇ ਇਹ ਠੀਕ ਹੈ ਜੀ ਇਹਨੂੰ ਬਿਲਕੁਲ ਨਹੀਂ ਠੰਡ ਲੱਗਦੀ ਹੈਗੀ ਜੀ ਐਨਰਜੀ ਬਹੁਤ ਹੈ ਇਹਨਾਂ ਦੇ ਵਿੱਚ ਹਾਂਜੀ ਜਿਵੇਂ ਸਿਆਣੀ ਕੁੱਤੀ ਹੈ ਤੇ ਇਹਦੇ ਬਾਰੇ ਦੱਸੋ ਜੀ ਮਾੜਾ ਜਿਹਾ ਇਹਦੀ ਨਸਲ ਬਾਰੇ ਦੱਸੋ ਇਹ ਹੈਗੀ ਜੀ ਗੋਲਡਨ ਰਿਟਰੀਵਰ ਜੀ ਠੀਕ ਹੈ ਜੀ ਰਿਟਰੀਵਰ ਬਰੀਡ ਹੈ ਜੀ ਇਹ ਹਾਂਜੀ ਇਹ ਵੀ ਮਤਲਬ ਕਿ ਐਜ਼ ਏ ਗਾਰਡ ਡੌਗ ਦੇ ਤੌਰ ਤੇ ਯੂਜ਼ ਜ਼ਿਆਦਾ ਕੀਤੀ ਜਾਂਦੀ ਹੈ ਜੀ ਠੀਕ ਹੈ ਜੀ ਠੀਕ ਹੈ ਜੀ ਤੇ ਐਂਟਰਟੇਨਮੈਂਟ ਫਿਲਮ ਆਈ ਸੀ ਅਕਸ਼ੇ ਕੁਮਾਰ ਦੀ ਉਹਦੇ ਵਿੱਚ ਇਹ ਫੀਮੇਲ ਇਸ ਸੋਰੀ ਇਸ ਨਾਲ ਦੀ ਬਰੀਡ ਯੂਜ਼ ਹੋਈ ਹੋਈ ਹੈ ਜੀ ਬਹੁਤ ਹੀ ਜ਼ਿਆਦਾ ਬੀਗਲ ਨਾਲੋਂ ਬਹੁਤ ਜ਼ਿਆਦਾ ਸਿਆਣੀ ਬਰੀਡ ਹੈ ਜੀ ਇਹ ਠੀਕ ਹੈ ਜੀ ਰਿਟਰੀਵਰ ਜੀ ਇਹਦੇ ਨਾਲ ਦਾ ਬੱਚਾ ਕਿੰਨੇ ਦਾ ਮਿਲ ਜੂਗਾ ਇਹਦਾ ਇਹਦਾ ਬੱਚਾ ਜੀ ਜੇ ਵੀਰੇ ਫੀਮੇਲ ਜਿਹੜੀ ਹੈਗੀ ਹੈ ਜੀ ਉਹ ਤੁਹਾਨੂੰ 25 ਦੀ 20 ਦੀ ਮਿਲ ਜੂਗੀ ਜੀ ਠੀਕ ਹੈ ਜੀ ਮੇਲ ਉਹੀ 40-45 ਦਾ ਜਾਊਗਾ ਜੀ ਠੀਕ ਹੈ ਹਾਂਜੀ ਆਪਣੇ ਸਾਰਿਆਂ ਦੀ ਜਿਹੜੀ ਸਭ ਤੋਂ ਜ਼ਿਆਦਾ ਆਪਣੇ ਘਰਾਂ ਵਿੱਚ ਰੱਖੀ ਜਾਣ ਵਾਲੀ ਨਸਲ ਤੇ ਸਾਰਿਆਂ ਦੀ ਫੇਵਰੇਟ ਲੈਬਰੇ ਗੋਲਡਨ ਲੈਬਰੇ ਵੀਰੇ ਹਾਂਜੀ ਹਾਂਜੀ ਤੇ ਗੋਲਡਨ ਲੈਬਰੇ ਇਹ ਕੁੱਤੀ ਸੂਣ ਵਾਲੀ ਹੈਗੀ ਹੈਨਾ ਜੀ ਹਾਂਜੀ ਹਾਂਜੀ ਤੇ ਇਹਦੇ ਬਾਰੇ ਕੋਈ ਮਾੜਾ ਜਿਹਾ ਦੱਸਿਓ ਡਿਟੇਲ ਦੇ ਵਿੱਚ ਵੀ ਇਹ ਨਸਲ ਬਾਰੇ ਇਹ ਵੀਰ ਜੀ ਮਤਲਬ ਕਿ ਐਜ਼ ਏ ਗਾਰਡ ਡੌਗ ਵੀ ਹੈਗੀ ਹੈ ਜੀ ਹੰਟਿੰਗ ਦੇ ਤੌਰ 'ਤੇ ਵੀ ਇਹ ਯੂਜ਼ ਕੀਤੀ ਜਾਂਦੀ ਹੈ ਜੀ ਠੀਕ ਹੈ ਜੀ ਅਤੇ ਮਤਲਬ ਕਿ ਆਪਣਾ ਇਹ UK ਦੀ ਬਰੀਡ ਹੈ ਜੀ ਠੀਕ ਹੈ ਜੀ ਅਤੇ UK ਦੇ ਵਿੱਚ ਇਹਨੂੰ ਐਜ਼ ਏ ਹੰਟਿੰਗਲੀ ਤੌਰ 'ਤੇ ਯੂਜ਼ ਕਰਦੇ ਡੱਕ ਹੰਟਿੰਗ ਲਈ ਮੇਨ ਇਹ ਯੂਜ਼ ਕੀਤੀ ਜਾਂਦੀ ਸੀ ਹਾਂਜੀ ਹਾਂਜੀ ਇਹ ਡੌਗ ਜਿਹੜੇ ਹੈਗੇ ਨੇ ਬੜੇ ਸ਼ਾਰਪ ਮਾਈਂਡਡ ਹੁੰਦੇ ਨੇ ਜੀ ਬੜੇ ਤਰੀਕੇ ਨਾਲ ਹੰਟਿੰਗ ਕਰਦੇ ਨੇ ਜੀ ਓਕੇ ਤੇ ਉਹ ਅੱਜ ਕੱਲ੍ਹ ਆਪਣੇ ਘਰਾਂ ਦੇ ਵਿੱਚ ਐਜ਼ ਏ ਗਾਰਡ ਦੇ ਤੌਰ 'ਤੇ ਵੀ ਇਹਨੂੰ ਬਹੁਤ ਜ਼ਿਆਦਾ ਰੱਖਿਆ ਜਾਂਦਾ ਕਈ ਲੋਕ ਕਹਿੰਦੇ ਨੇ ਲੈਬਰੇ ਸੁਸਤ ਹੁੰਦੀ ਆ ਹੋਰ ਹੁੰਦੀ ਹੈ ਜੀ ਕੋਈ ਸੁਸਤ ਨਹੀਂ ਹੁੰਦੇ ਜੀ ਡਿਪੈਂਡ ਕਰਦਾ ਜੀ ਹੁਣ ਤੁਸੀਂ ਜਾਨਵਰ ਨੂੰ ਰੋਟੀ ਖਵਾ ਖਵਾ ਕੇ ਸਵਾਈ ਰੱਖੋਗੇ ਤਾਂ ਫਿਰ ਤਾਂ ਸੌਂਊਗਾ ਜੀ ਜੇ ਉਹਨੂੰ ਲਿਮਿਟਡ ਫੂਡ ਪਾਓਗੇ ਉਹਨੂੰ ਪ੍ਰੋਪਰ ਐਕਟੀਵਿਟੀਜ਼ ਕਰਵਾਓਗੇ ਉਹਦੀ ਵਾਕ ਕਰਵਾਓਗੇ ਜੀ ਤਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੁੰਦੀ ਡੌਗ ਬਹੁਤ ਐਕਟਿਵ ਹੁੰਦੇ ਨੇ ਜੀ ਠੀਕ ਹੈ ਅਤੇ ਇਹ ਜਿਵੇਂ ਹੁਣ ਸੂਣ ਵਾਲੀ ਹੈਗੀ ਇਹ ਅਤੇ ਇੱਕ ਵਾਰ 'ਚ ਜਿਵੇਂ ਹੁਣ ਕਿੰਨੇ ਬੱਚੇ ਦੇ ਦਿੰਦੇ ਹੁੰਦੇ ਨੇ ਇਹ ਕੁੱਤੇ ਵੀਰ ਜੀ ਇਹਦੀ ਜਿਹੜੀ ਮਿਨੀਮਮ ਐਵਰੇਜ ਹੈਗੀ ਹੈ ਜੀ ਉਹ 6-7 ਬੱਚੇ ਨੇ ਜੀ ਐਵਰੇਜ ਜੀ ਠੀਕ ਹੈ ਮੈਕਸੀਮਮ ਇਹ 13-14-15 ਤੱਕ ਜਾ ਸਕਦਾ ਜੀ ਕੰਮ ਓਕੇ ਹਾਂਜੀ ਠੀਕ ਹੈ ਅਤੇ ਇਹਦੇ ਹੁਣ ਜਿਵੇਂ ਇਹਦੇ ਬੱਚੇ ਲੈਣੇ ਹੁਣ ਕਿਸੇ ਨੇ ਤਾਂ ਕਿੰਨੇ ਦੇ ਮਿਲ ਸਕਦੇ ਨੇ ਇਹਦਾ ਵੀਰ ਜੀ ਜਿਹੜਾ ਮੇਲ ਹੈ ਜੀ ਉਹ 15 ਦਾ ਜੀ ਫੀਮੇਲ ਹੈਗੀ 10,000 ਦੀ ਜੀ ਅੱਛਾ ਜੀ ਹਾਂਜੀ ਮੇਲ ਲੈਬਰੇ 15,000 ਦਾ ਫੀਮੇਲ 10,000 10,000 ਠੀਕ ਹੈ ਜੀ ਮੈਂ ਦੇਖ ਰਿਹਾ ਤੁਹਾਡੇ ਮੁਰਗੇ ਵੀ ਰੱਖ ਰੱਖੇ ਨੇ ਵੀਰ ਜੀ ਸਾਰੇ ਸ਼ੌਂਕ ਪੂਰੇ ਕਰੀਦੇ ਨੇ ਜੀ ਸਾਰਾ ਤੇ ਆਪਣਾ ਫਾਰਮ ਹੈਗਾ ਜੀ ਉਹਦੇ ਤਾਂ ਕਰਕੇ ਸਾਰੇ ਸ਼ੌਂਕ ਪੂਰੇ ਕਰ ਲਈਦੇ ਨੇ ਖੇਤੀ ਵੀ ਕਰੀ ਜਾਂਦੇ ਹੋ ਖੇਤੀ ਵੀ ਨਾਲ ਨਾਲ ਕਰੀ ਜਾਂਦੇ ਜੀ ਠੀਕ ਹੈ ਤੇ ਮੁਰਗੇ ਦਿਖਾਓ ਫਿਰ ਤੁਹਾਡੇ ਕਿਹੜੇ ਕਿਹੜੇ ਨੇ ਤੁਹਾਡੇ ਕੋਲ ਮੁਰਗਾ ਇੱਕ ਕਿਹੜਾ ਕਹਿੰਦਾ ਸੀਗਾ ਕਾਲਾ ਮੁਰਗਾ ਹੁੰਦਾ ਕੜਕਨਾਥ ਜੀ ਕੜਕਨਾਥ ਕੜਕਨਾਥ ਚਾ ਚਾ ਜੁਲੀ ਜੁਲੀ ਲੈ ਪੁੱਤ ਲਾਈਟ ਮਾਰੀ ਇਹ ਜੁਲੀ ਆ ਲੈ ਆ ਜਾ ਆ ਜਾ ਦੇਖੋ ਜੀ ਕੜਕਨਾਥ ਆ ਜਾ ਚਲ ਆ ਜੁਲੀ ਆ ਚੱਕੋ ਜੀ ਨਾਲੇ ਮੁਰਗੇ ਨਾਲੇ ਕੁੱਤੇ ਕਈ ਕਹਿੰਦੇ ਨੇ ਵੀ ਜਿਵੇਂ ਇਹਨੂੰ ਕਾਲੇ ਨੂੰ ਆਪਾਂ ਹੁਣ ਕੜਕਨਾਥ ਕਹਿੰਦੇ ਹਾਂ ਹਾਂਜੀ ਇਹ ਪਤਾ ਨਹੀਂ ਇਹਦੇ ਵੀ ਕੋਈ ਇੰਗਲਿਸ਼ ਨਾਮ ਕੋਈ ਲੈਂਦੇ ਨੇ ਵੀ ਇਹ ਫਲਾਣਾ ਬਰੀਡ ਹੈ ਫਲਾਣੀ ਬਰੀਡ ਹੈ ਮੈਨੂੰ ਮੁਰਗਿਆਂ ਬਾਰੇ ਨਹੀਂ ਆਉਂਦਾ ਐਕਚੁਅਲੀ ਕੀ ਹੈ ਵੀ ਇਹ ਥੋੜਾ ਜਿਹਾ ਆਏ ਆ ਵੀ ਇਹ ਸਾਰੇ ਸਾਫ ਸਫਾਈ ਕਰ ਦਿੰਦੇ ਨੇ ਜੋ ਵੀ ਤੁਸੀਂ ਥੋੜਾ ਵੇਸਟੇਜ ਵੱਜਦਾ ਹੋਰ ਧਰਦਾ ਉਹ ਸਾਰਾ ਇਹਨਾਂ ਨੂੰ ਪਾ ਦੇਈਦਾ ਜੀ ਇਹ ਸਾਰਾ ਉਹ ਤੇ ਚੱਲ ਜਾਂਦਾ ਜੀ ਉੱਥੇ ਉਹਦੇ ਹਿਸਾਬ ਨਾਲ ਵਧੀਆ ਪ੍ਰੋਗਰਾਮ ਚੱਲ ਪੈਂਦਾ ਇਹਨਾਂ ਦਾ ਠੀਕ ਹੈ ਬੱਕਰੇ ਵੀ ਡੌਗਸ ਲਈ ਨੇ ਕੁੱਤੇ ਵੀ ਆਪਣਾ ਕੀ ਕਹਿੰਦੇ ਮੁਰਗੇ ਵੀ ਡੌਗਸ ਲਈ ਜਿਹੜੇ ਉਹ ਬੱਕਰੇ ਰੱਖੇ ਹੋਏ ਨੇ ਉਹ ਵੀ ਡੌਗ ਲਈ ਪਾ ਰਹੇ ਹੋਗੇ ਐਕਚੁਅਲੀ ਕੀ ਹੈ ਕਈ ਵਾਰ ਨਾ ਮਤਲਬ ਕਿ ਜਦੋਂ ਵੀਰੇ ਉਹ ਹੁੰਦੀ ਹੈ ਆਪਣਾ ਕੀ ਕਹਿੰਦੇ ਨੇ
ਫੀਮੇਲ ਪ੍ਰੈਗਨੈਂਟ ਹੁਣ ਬੱਚੇ ਡਿਲੀਵਰ ਕਰਦੀ ਹੈ, ਕਈ ਵਾਰ ਉਹਨੂੰ ਦੁੱਧ ਦੀ ਪ੍ਰੋਬਲਮ ਆ ਜਾਂਦੀ ਹੈ, ਤਾਂ ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹ ਬੱਕਰੀ ਦੇ ਦੁੱਧ ਤੇ ਬਹੁਤ ਸੋਹਣਾ ਵਧੀਆ ਪਲ ਜਾਂਦੇ ਨੇ। ਕੀ ਬਾਤ ਹੈ, ਠੀਕ ਹੈ। ਹਾਂਜੀ ਹਾਂਜੀ, ਉਹ ਬੱਕਰੀ ਦੇ ਦੁੱਧ ਤੇ ਵਧੀਆ ਪਲ ਜਾਂਦੇ ਨੇ। ਹਾਂਜੀ, ਤਾਂ ਅਸੀਂ ਮਤਲਬ ਕਿ ਜਿਵੇਂ ਕਈ ਵਾਰ ਮਦਰ ਦੇ ਦੁੱਧ ਦੇ ਵਿੱਚ ਇਨਫੈਕਸ਼ਨ ਆ ਜਾਂਦੀ ਹੈ, ਜ਼ਹਿਰ ਆ ਜਾਂਦਾ ਹੈ, ਤਾਂ ਉਦੋਂ ਅਸੀਂ ਜਿਹੜੇ ਬੱਚੇ ਨੇ ਜੀ ਉਹਨਾਂ ਨੂੰ ਗੋਟ ਮਿਲਕ ਤੇ ਪਾਲਦੇ ਹਾਂ ਜੀ, ਤਾਂ ਉਹ ਬਹੁਤ ਸੋਹਣਾ ਪਲਦੇ ਨੇ ਕਿਉਂਕਿ ਗੋਟ ਮਿਲਕ ਹਲਕਾ ਹੁੰਦਾ ਤੇ ਉਹਨਾਂ ਨੂੰ ਬਹੁਤ ਈਜ਼ੀਲੀ ਡਾਈਜੈਸਟ ਹੋ ਜਾਂਦਾ। ਠੀਕ ਹੈ ਜੀ, ਬੜੀ ਵਧੀਆ ਇਨਫੋਰਮੇਸ਼ਨ ਮਿਲੀ ਬਾਈ ਇਹ ਤਾਂ ਫਿਰ। ਤੇ ਹਾਂਜੀ ਦੋਸਤੋ, ਉਮੀਦ ਕਰਦੇ ਹਾਂ ਕਿ ਅੱਜ ਦੀ ਤੁਹਾਨੂੰ ਵੀ ਆਪਣੀ ਜਿਹੜੀ ਆ ਵੀਡੀਓ ਆਪਾਂ ਨੇ ਬਣਾਈ ਹੈਗੀ ਇਹ ਪਸੰਦ ਆਈ ਹੋਊਗੀ, ਤੇ ਆਪਣੇ ਸਾਰੇ ਬੀਗਲ ਇਹ ਨਸਲ ਵੀ ਵੈਸੇ ਆਮ ਵੀ ਨਹੀਂ ਮਿਲਦੀ ਹੈਗੀ ਜੇ ਕਹੀਏ ਆਪਾਂ ਨੂੰ, ਤੇ ਇਹ ਪੂਰੇ ਇਹਨਾਂ ਕੋਲ ਜਿਹੜੀ ਚੈਂਪੀਅਨ ਨਸਲ ਹੈ ਸਾਰੀ ਇਹ, ਤੇ ਡੋਨ ਦੇ ਤੁਹਾਨੂੰ ਮੈਂ ਫੋਟੋਜ਼ ਜਿਹੜੀਆਂ ਇਹਨੇ ਖੇਡਿਆ ਹੋਇਆ ਕੰਪੀਟੀਸ਼ਨ ਉਹ ਸਾਈਡ 'ਤੇ ਤੁਹਾਨੂੰ ਮੈਂ ਦਿਖਾ ਵੀ ਦਊਂਗਾ, ਕਲਿੱਪਾਂ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆਉਣਗੀਆਂ, ਵੀਡੀਓ ਦੇ ਲਾਸਟ 'ਚ ਵੀ ਤੁਸੀਂ ਦੇਖ ਸਕਦੇ ਹੋਗੇ ਅਤੇ ਕਿਵੇਂ ਇਹ ਸਾਡੇ ਡੋਨ ਚੈਂਪੀਅਨ ਬਣਿਆ ਹੋਇਆ। ਅਤੇ ਜੇ ਕੋਈ ਭਰਾ ਇਹ ਕੁੱਤੇ ਲੈਣਾ ਚਾਹੁੰਦਾ ਬੀਗਲ 'ਚੋਂ ਜਾਂ ਕੋਈ ਹੋਰ ਕੁੱਤੇ ਲੈਣਾ ਚਾਹੁੰਦਾ ਤਾਂ ਵੀਰੇ ਨਾਲ ਸੰਪਰਕ ਕਰ ਸਕਦੇ ਨੇ, ਵੀਰਾ ਹਰ ਕੋਈ ਕੁੱਤੇ ਤੁਹਾਨੂੰ ਅਰੇਂਜ ਕਰਾ ਦੇਣਗੇ, ਦਵਾ ਦੇਣਗੇ। ਅਤੇ ਵੀਰੇ ਦਾ ਨੰਬਰ ਹੈ 7333475544। ਤੇ ਜਿਵੇਂ ਬਾਈ ਕੋਈ ਵੀ ਕੁੱਤਾ ਲੈਣਾ ਹੋਵੇ, ਕਿਸੇ ਬਾਰੇ ਜਾਣਕਾਰੀ ਲੈਣੀ ਹੋਵੇ, ਤੁਹਾਡੇ ਨਾਲ ਸੰਪਰਕ ਕਰ ਸਕਦੇ? ਜ਼ਰੂਰ ਜੀ, ਕੋਈ ਚੱਕਰ ਨਹੀਂ, ਕਿਸੇ ਤੁਹਾਨੂੰ ਪਰਮਾਤਮਾ ਨਾ ਕਰੇ ਤੁਹਾਡੇ ਕੋਈ ਜਾਨਵਰ ਨੂੰ ਤੁਹਾਨੂੰ ਪ੍ਰਤੀ ਕੋਈ ਦਿੱਕਤ ਆ ਰਹੀ ਹੋਊਗੀ, ਕਾਲ ਮੀ ਐਨੀ ਟਾਈਮ, ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਬਸ ਥੋੜਾ ਜਿਹਾ ਰਾਤ ਨੂੰ ਨਾ ਕਰਿਓ, ਰਾਤ ਨੂੰ ਨਾ ਕਰਿਓ। ਹਾਂਜੀ ਹਾਂਜੀ, ਬਾਕੀ ਜਿਵੇਂ ਵੀ ਜੇ ਕੋਈ ਦਿੱਕਤ ਆਉਂਦੀ ਹੈ ਤੁਹਾਨੂੰ, ਕੋਈ ਜਾਨਵਰ ਤੁਹਾਨੂੰ ਰੱਖਿਆ ਵੀ ਹੋਇਆ, ਕੋਈ ਉਹਨੂੰ ਪ੍ਰੋਬਲਮ ਆ ਰਹੀ ਹੈ ਤਾਂ ਵੀਰੇ ਤੋਂ ਗਾਈਡੈਂਸ ਵੀ ਲੈ ਸਕਦੇ ਹੋਗੇ, ਬਸ ਠੀਕ ਹੈ। ਹਾਂਜੀ ਹਾਂਜੀ, ਚਲੋ ਵੈਲਕਮ, ਠੀਕ ਹੈ ਵੀਰੇ, ਠੀਕ ਹੈ। ਤੇ ਚਲੋ ਇਸੇ ਮਿਲਦੇ ਹਾਂ ਦੋਸਤੋ, ਮੈਂ ਉਮੀਦ ਕਰਦਾ ਵੀਡੀਓ ਸੋਹਣੀ ਲੱਗੀ ਹੋਗੀ। ਤਾਂ ਕੁਰਸੀ ਤੇ ਮੈਡਮ ਬੈਠੀ ਹੈ, ਕੌਣ ਹੈ? ਲਾਈਫ ਕਿੰਨੀ ਹੁੰਦੀ ਹੈ? ਲਾਈਫ ਹੁੰਦੀ ਹੈ ਜੀ, ਜੇ ਵਧੀਆ ਕੇਅਰਿੰਗ ਕੀਤੀ ਜਾਵੇ ਤਾਂ 13-14 ਸਾਲ ਹੋ ਜਾਂਦੀ ਹੈ ਜੀ। ਓਕੇ, ਠੀਕ ਹੈ। ਤੇ ਚਲੋ ਦੋਸਤੋ, ਇਸੇ ਤਰੀਕੇ ਨਾਲ ਹੀ ਪਿਆਰ ਬਣਾਈ ਰੱਖੋ, ਮਿਲਦੇ ਹਾਂ ਜੀ ਅਗਲੀ ਫੋਟੋ ਦੀ ਵੀਡੀਓ ਲੈ ਕੇ। ਵਧੀਆ ਲੱਗਦਾ। ਹਾਂਜੀ ਹਾਂਜੀ।